ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿੱਦਾਂ ਸਾਰੇ ਅੱਜ ਆਪਾਂ ਕਰ ਰਹੇ ਹਾਂ ਘਰ ਦੀ ਸਫਾਈ ਆਪਾਂ ਹੋਰ ਕਰ ਰਹੇ ਹਾਂ ਮੂਵ ਇੱਥੋਂ ਪਰਸੋਂ ਨੂੰ ਸਫਾਈ ਹੈ ਆਪਾਂ ਕਰ ਰਹੇ ਹਾਂ ਪਰਸੋਂ ਨੂੰ ਮੂਵ ਆ ਜਾ ਖੜ ਜਾ ਕੋਈ अपने आप सरदारी रखो कुछ नहीं रखे मैं की दस रहा सी हाँ असं मूव कर रहे हैं मूव करने तो पहले सारा घर साफ करना होता इस करके असं पूरा घर साफ कर रहे हैं बहुत हद तक पहला तो वैसे परसों मूव करना सी थोड़ा थोड़ा कम कर वैसे अगर जो थोड़ा रंग सोहना लगे तो जरूर कमेंट करे क्योंकि बाल इन्हें ना ही मैं ही है चलो कोई नहीं तू है ना यप किने कीता कलर मैं सौंक है वीडियो ते हैं की पग बनी हुई है तेरी सौंक लगे जी दस किने कीते रंग लाइक शकिया सौंक लगे चल वे देख क्रेडिट लेंदा का ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਬੋਲਣਾ ਸੀ ਕਿ ਇੰਜੀਨੀਅਰਿੰਗ ਮੈਂ ਪਹਿਲੀ ਵਾਰ ਕਰ ਰਿਹਾ ਮਤਲਬ ਪਹਿਲੀ ਵਾਰ ਕੋਈ ਮਤਲਬ ਕੀਤੀ ਨਹੀਂ ਹੈ ਕਿ ਜਿੰਨੇ ਵਾਰੀ ਵੀ ਮੂਵ ਕੀਤਾ ਮਤਲਬ ਮੈਨੂੰ ਬਿਨਾਂ ਦੱਸੇ ਭੱਜੇ ਜਿੰਨੇ ਵਾਰੀ ਸਾਲ ਹੋ ਚੱਲੇ ਇੱਕ ਜਗ੍ਹਾ ਤੁਸੀਂ ਬਿਨਾਂ ਦੱਸੇ ਭੱਜੇ ਸੀਗੇ ਐ ਜਿੱਤੇ ਪਹਿਲਾਂ ਰਹਿੰਦੇ ਜਿੱਤੇ ਬਿਨਾਂ ਦੱਸੇ ਭੱਜੇ ਵੀ ਆ ਜੀ ਕੀ ਮਾਸ ਤੱਕ ਤੇਰੇ ਨਾਲ ਰਹਿੰਦੇ ਸੀ ਵਾਹਿਗੁਰੂ ਯਾਰ ਪੱਸਿਆ ਐ ਸਾਰਾ ਸਾਫ ਕੀਤਾ ਸੀ ਦਿਖਾਉਣਾ ਤੁਹਾਨੂੰ ਮੈਂ ਚਮਕਣ ਲਾਤੀਆਂ ਕਾਂਸਾ ਕੂਨਸਾ ਮੈਂ ਚੱਲ ਐ ਪ੍ਰਿੰਸ ਜੀ ਕਰ ਰਿਹਾਗਾ ਮੈਂ ਬਹੁਤ ਆ ਸਾਰਾ ਮੈਂ ਝਾੜੂ ਮਾਰਤਾ ਇੱਥੇ रूम च दिखा दिना हां ओनर दी ओनर दिखाई क्या सर इंस्पेक्ट करना जी जे मैं अपना ओनर चेक करता हुंदा ओनर आपका तो हिले होया ना फिर साहब लग जाना एक मिनट कर दे ऐसे आता उन्हें दिस इज ऑल डर्टी यू हैव टू क्लीन एवरीथिंग कम हियर सी व्हाट इज दिस व्हाट इज दिस साइकिल खड़े अपना वॉकिंग एरिया प्रिंस का अपना ए आ देखो वाहगुरू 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 इन्ना खंडन खंडौट पै रहा आ सारे बूट ने रीबॉक हो पई है आ मेरा पहला वाला बैड अपना क्वीन साइज बैड डिकलों का आ अपने हे वी स्टैंड विद फार्मर्स गाइज ਇਹ ਆਪਣਾ ਉਦੋਂ ਦਾ ਹੀ ਆ ਜਦੋਂ ਰੈਲੀ ਕੱਢੀ ਸੀ ਆਪਾਂ ਉਦੋਂ ਦੇ ਮੇਰੇ ਕੋਲ ਹੀ ਪਏ ਇਹ ਉਦੋਂ ਬਾਅਦ ਮੈਂ ਪੁੱਛਿਆ ਜੇ ਕਿਸੇ ਨੇ ਲੈ ਕੇ ਜਾਣੇ ਹੋਏ ਕੋਈ ਲੈ ਕੇ ਹੀ ਨਹੀਂ ਗਿਆ ਵਾਧੂ ਪਏ ਹੈਗੇ ਰੋਸ ਨੋ ਫਾਰਮਰਸ ਨੋ ਫੂਡ ਇੱਥੇ ਵੀ ਲੱਗਿਆ ਹੋਇਆ ਇਹ ਸਾਰਾ ਹੁਣ ਆਪਾਂ ਕਲੀਨ ਕਰਨਾ ਮੇਰੇ ਫਿਰ ਬੂਟ ਪਾਏ ਹੋਏ ਅੱਜ ਕਿਉਂਕਿ ਮੇਰੀਆਂ ਚੱਪਲਾਂ ਗਈਆਂ ਫਿਰ ਟੁੱਟ ਪਈਆਂ ਚੱਪਲਾਂ ਹੋ ਗਈਆਂ ਨੇ ਵਿਚਾਰੀਆਂ ਫਿਲਾ ਦੀਆਂ ਮਹਿੰਗੀਆਂ ਸੈਕਿੰਡ ਹੈਂਡ ਆਹ ਮੇਰੇ ਸ਼ੂ ਫੇਵਰੇਟ ਵਾਲੇ ਬਸ ਆ ਸੁੱਖ ਦੇ ਫੇਵਰੇਟ ਵਾਲੇ ਆ ਪ੍ਰਿੰਸ ਦੇ ਫੇਵਰੇਟ ਵਾਲੇ ਆ ਸਨੋ ਸ਼ੂ ਉਹ ਖਾਲੀ ਬੋਤਲ ਖਾਲਿਆਂ ਦੀ ਅੰਡਿਆਂ ਦੀ ਖਾਲੀ ਟਰੇ ਬਸ ਆ ਸਾਰਾ ਸਮਾਨ ਆਪਣਾ ਇਹ ਪੈਕ ਕਰਨਾ ਬੈਗਾਂ 'ਚ ਬਹੁਤ ਸਾਰੇ ਕੱਪੜੇ ਪੈ ਗਏ ਬਹੁਤ ਸਾਰਾ ਸਮਾਨ ਰਹਿ ਗਿਆ ਆਪਾਂ ਇਹ ਸਮਾਨ ਆਪਣੀਆਂ ਕਿੱਟਾਂ ਇਹ ਸਾਰਾ ਕੁਛ ਹੁਣ ਪੈਕ ਕਰਨਾ ਗਾ ਪੈਕ ਕਰਕੇ ਆਪਾਂ ਪਰਸੋਂ ਨੂੰ ਨਵੇਂ ਘਰ ਦੇ ਵਿੱਚ ਆਵਾਂਗੇ नवे घर का टूर भी करा यह घर का किया नहीं चलो नवे का करा फिर उत्तर मतलब मैंने बाल मेरे दस दौ कि लगे आप की तरह रंग मैं लिया कलर वॉलमार्ट तो उतों किया अपना भाई सारिया सफाई करता हो भांडे सुखो जी कहना चाहेगा तू पुराने घर वाले मैसेज आया खैरों के नाम से आईडी है इंस्टा की अच्छा उन्हें वीरे ने कहा कि उन्हें छेती कनेडा आना है अच्छा खड़ जा की कहा सी खड़ जा द कर्टन्स हां हां मैं पाया उनका शो पास से चला दूं ओके ठीक है
ਤੇ ਬਈ ਉਹਨੇ ਕਿਹਾ ਸੀਗਾ ਵੀ ਐਂ ਕਰਕੇ ਉਹਨੇ ਕੈਨੇਡਾ ਆਉਣਾਗਾ ਕਹਿੰਦਾ ਜਦੋਂ ਵੀ ਵਲੌਗ ਬਣਾਇਆ ਤੇ ਕਹਿੰਦਾ ਮੇਰਾ ਨਾਮ ਲੈ ਕੇ ਕਹਿਣਾ ਵੀ ਜਲਦੀ ਕੈਨੇਡਾ ਆ ਜਾ ਬਾਕੀ ਇੱਕ ਕਲਿੱਪ ਹੁਣ ਆਪਾਂ ਬਣਾਤੀ ਮੈਨੂੰ ਆਏ ਸੀ ਮੈਂ ਚੱਲ ਸਟਾਰਟ ਜੀ ਕਰ ਲਈਏ ਬਲੌਗ ਦਾ ਹਨਾ ਬਾਕੀ ਆਪਾਂ ਦੇਖ ਰਹੇ ਨਹੀਂ ਕੱਲ ਨੂੰ ਜੇ ਕੋਈ ਹੁੰਦੀ ਹੋਈ ਸ਼ੂਟ ਵੈਸੇ ਹੁਣ ਰੂਮ ਸਾਫ਼ ਕਰਾਂਗੇ ਉਹ ਵੀ ਕਲਿੱਪ ਬਣਾ ਦਾਂਗੇ ਜੇ ਬਣੀ ਜੇ ਨਾ ਬਣੀ ਨਹੀਂ ਬਣੀ ਹੁਣ ਰੂਮ ਤੁਹਾਨੂੰ ਦਿਖਾਤਾ ਅਤੇ ਉਹਦੇ ਮੂਵੀ ਦਾ ਬਣਾਉਣੇ ਅਤੇ ਨਵੇਂ ਘਰ ਦਾ ਟੂਰ ਕਰਾਂਗੇ ਬਸ ਹੁਣ ਅਗਲੀ ਕਲਿੱਪ ਅਸੀਂ ਫਿਰ ਬਣਾਉਣੇ ਹੈਗੇ ਹਨਾ ਸੁੱਖੇ last video in old home we are going to fly to Calgary Alberta ਨਵੇਂ ਘਰ ਚ ਜਾ ਰਹੇ ਆ ਹੁਣ ਘਰ ਦੀ ਲਾਸਟ ਵੀਡੀਓ ਏਦੋਂ ਬਾਅਦ ਆ ਵੱਡਾ ਸਾਰਾ ਸ਼ੀਸ਼ਾ ਮਿਲਦਾ ਨਹੀਂ ਕਿਤੇ ਉੱਥੇ ਏਦੋਂ ਵੱਡਾ ਆਪਣੇ ਕੋਲ ਏਡੋ ਵੱਡਾ ਸ਼ੀਸ਼ਾ ਕਿੱਥੇ ਹੈ ਹੈਗਾ ਏਦੋਂ ਵੱਡਾ ਹੈਗਾ ਚੱਲ ਦੇਖਾਂ ਟਰਾਈ ਕਰ ਫਕਿੰਗ ਦਿਖਾ ਮੜਾ ਜਾ ਫਕਿੰਗ ਆਈਫੋਨ 12 ਪ੍ਰੋ ਮੈਕਸ ਆਪੇ ਆਪਣਾ ਸਮਾਨ ਬਾਕੀ ਸਮਾਨ ਬਾਹਰ ਹੈਗਾ ਵੈਨ ਉਹ ਲੈਣ ਗਏ ਆ ਆਪੇ ਸਮਾਨ ਆਪਣਾ ਆ ਦੇਖੋ ਸੁਖਵਿੰਦਰ ਸਿੰਘ ਢਿੱਲੋਂ ਫੋਨ ਨੰਬਰ ਫਲਾਨਾ ਧਿਮਕਾ ਅਸੀਂ ਪਹਿਲਾਂ ਤੈਨੂੰ ਫੋਨ ਨੰਬਰ 'ਤੇ ਕਾਲ ਆਉਣ ਲੱਗੇ ਨੇ ਬਸ ਹੋਏ ਆ ਸਮਾਨ ਉਦੋਂ ਬਾਅਦ ਆ ਵੀ ਚੱਕਣਾ ਹਜੇ ਆਪਾਂ ਬਹੁਤ ਸਮਾਨ ਆਪਣੇ ਕੋਲ ਕੰਮ ਦੇ ਵਿੱਚ ਅਤੇ ਚਲੋ ਹੁਣ ਸਾਡੀ ਵੈਨ ਆਉਂਦੀ ਹੈ ਅਸੀਂ ਇਹ ਸਮਾਨ ਧਰ ਕੇ ਉੱਥੇ ਰੱਖ ਦਿਆਂਗੇ ਓਕੇ ਗਾਇਸ ਸੀ ਯੂ ਇਨ ਨਿਊ ਹੋਮ ਚੱਲ ਕੋਈ ਨੀ ਅੱਜ ਸਮਾਨ ਆਪਣਾ ਸਾਰਾ ਆ ਗਿਆ ਸਾਈਕਲ ਵੀ ਆ ਗਏ ਚੱਲੀਏ ਹਾਲਾਤ ਆ ਗਏ ਮਾੜੇ ਪੂਰੇ ਦੋ ਬੰਦਿਆਂ ਦੀ ਸੀਟ ਹੈ ਸੋ ਕੇ ਸੇ ਸਮਥਿੰਗ ਆ ਕੀ ਹੈ ਬਾਈ ਗਾਇਸ ਹੋਮ ਸਵੀਟ ਹੋਮ ਆ ਜੀ ਘਰ ਆਪਣਾ ਆ ਕਮਰਾ ਆ ਕਮਰਾ ਆ ਸੀ ਸਮਝ ਲੈ ਸਾਨੂੰ ਛੋਟਾ ਰੂਮ ਟੂ ਸਪੈਸ਼ਲ ਕਰਾਇਆ ਇੱਕ ਆਪਾਂ ਪੇਂਟਿੰਗ ਲੈਤੀ ਆ ਕਿੰਨੇ ਪਿੰਟ ਕਿੰਨੇ ਲਈ ਆ ਪੇਂਟਿੰਗ ਸਾਈਨ ਵੀ ਕੀਤਾ ਬਾਈ ਨੇ ਕਿੰਨੇ ਦੇ ਸਿਫਰੇ ਸਾਰੇ ਪਤਾ ਨਹੀਂ ਦੇਖਾਂਗੇ ਚੱਲ ਠੀਕ ਆ ਚਾਹੇ ਛੋਟੀ ਮੋਟੀ ਚੀਜ਼ ਆ ਰਹੀ ਆ ਵਾਸ਼ਰੂਮ ਆ ਗਿਆ ਸੁੱਖ ਆ ਗਿਆ
ਆ ਗਏ ਚਨ ਆ ਗਈ ਹੋਮ ਟੂਰ ਹੋਊਗਾ ਆਪਣਾ ਇਹ ਜੀ ਹੁਣ ਸੈਟਿੰਗ ਵੈਟਿੰਗ ਕਰਦੇ ਹਾਂ ਹੋਮ ਸਵੀਟ ਹੋਮ ਚਾਹ ਬਣਾ ਕੇ ਦੇ ਗਏ ਆਂਟੀ ਆਪਾਂ ਨੂੰ ਵਿਦ ਬਿਸਕੁਟ ਔਰ ਫਤਰ ਨੇ ਚੱਲ ਪ੍ਰਿੰਸ ਕੰਮ ਤੇ ਨਿਕਲ ਤੂੰ ਹੁਣ ਆਂਟੀ ਕਹਿੰਦੇ ਜੇ ਰੋਟੀ ਪਾਣੀ ਦੀ ਲੋੜ ਹੋਈ ਕਹਿੰਦੇ ਮੈਨੂੰ ਦੱਸਿਓ ਸੁੱਖਾ ਕਹਿੰਦਾ ਕੋਈ ਗੱਲ ਨਹੀਂ ਹੁਣ ਬਸ ਇਹਦੀ ਸਮਾਨ ਦੀ ਸੈਟਿੰਗ ਕਰਦੇ ਹਾਂ ਕਿ ਨਹੀਂ ਕਰਨੀ ਸਿਰ ਤੇ ਇਕੱਲੀ ਪੱਗ ਹੀ ਸੋਹਣੀ ਲੱਗਦੀ ਹੈ ਮਾਸਕ ਨਹੀਂ ਸੋਹਣਾ ਮਾਸਕ ਕਹਿੰਦੇ ਪੱਗ ਵੀ ਕਲੀਨ ਨਹੀਂ ਹੋਣ ਦੇਣਾ ਹਾਂਜੀ ਘਰੇ ਆਪਾਂ ਸਮਾਨ ਧਰਤਾ ਗੇਰਾ ਹੁਣ ਅਸੀਂ ਜਾ ਰਹੇ ਹਾਂ ਬਾਹਰ ਅੱਜ ਸਾਡੇ ਕੋਲ ਵਾਈਫਾਈ ਨਹੀਂ ਚੱਲਦਾ ਅੱਜ ਅਸੀਂ ਕਿਤੇ ਹੋਰ ਰਹਾਂਗੇ ਗਰੀਬ ਦੀ ਰੋਟੀ ਦਾ ਵੀ ਹੱਲ ਕਰ ਰਹੇ ਹਾਂ ਕਿਤੇ ਹੋਰ ਜਾ ਕੇ ਬਸ ਹੁਣ ਅਸੀਂ ਉੱਥੇ ਜਾਂਦੇ ਅਤੇ ਹੋਮ ਟੂਰ ਅਗਲੀ ਹੋਮ ਟੂਰ 'ਤੇ ਰੈਂਟ ਰੁੰਟ ਵਗੈਰਾ ਸਾਰਾ ਕੁਛ ਮੈਂ ਇੱਕ ਹੋਰ ਸਪੈਸ਼ਲ ਵੀਡੀਓ ਬਣਾਊਂਗਾ ਉਹ ਜਾਂ ਤਾਂ ਨੈਕਸਟ ਵੀਕ ਆਜੂ ਜਾਂ ਉਦੋਂ ਨੈਕਸਟ ਵੀਕ ਆਜੂਗੀ ਅਤੇ ਬਸ ਇੱਕ ਵਾਰ ਉਹ ਵੀਡੀਓ ਬਣਾਵਾਂਗੇ ਮੈਂ ਫਿਰ ਉਹਦੇ ਵਿੱਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੱਸ ਦੂੰਗਾ ਵੀ ਕਿਵੇਂ ਰੂਮ ਹੈ ਬਸ ਅਤੇ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੁੰਦਾ ਹੈ ਮਿਲਦੇ ਗਾਇਸ ਨੈਕਸਟ ਵੀਕ ਓਕੇ ਗਾਇਸ ਟਾਟਾ